लोकसभा हलका खडूर साहब के अधीन आंदा विधानसभा हलका बाबा बकाला भी 2009 दी लोकसभा चोणां दौरान चर्चा का विषय रहा सी। इस हलके तो अकाली भाजपा गठजोड़ 49.01 फीसदी वोटां पईआं जबकि कांग्रेस के हिस्से 46.53 फीसदी वोटां आईआं सन। होर पार्टियां नूं 4 फीसदी वोटां ही मिलीआं। ताजा आंकड़ियां मुताबक इस हलके के कुल वोटरां की गिनती 1,63,452 है जिस 84,536 मर्द 78,916 औरतां शामिल हन। इस हलके तो अकाली भाजपा गठजोड़ वालों मनजीत सिंह मियाविंड अते कांग्रेस वालों रणजीत सिंह छज्जलवड़ी चोण लड़ रहे ने जबकि पीपल्स पार्टी ऑफ पंजाब वालों डॉ सिलविंदर सिंह सरली चोण मैदान विच ने। कुलदीप क्योंकि यह नवा हलका बनिया वा सो बारों कैंडीडेट लिया के इतने लड़ाई जा रहे हैं पर जो मनजीत सिंह मियाविंड है ये खडूर साहब तो सिटिंग अकाली MLA है सो उन्होंने वो कितनी एडवांटेज है। एडवांटेज ये है संधू साहब कि वो उत्थे उन्होंने पहले ही पता हो गया अकाली दल ने पहले ही सिग्नल देता सी कि तुसी इत्थों फरदर इलेक्शन लड़नी हैगी है। वो नर्स करते रहे ने आके वो थोड़ी जी उन्हों का मास कॉन्टैक्ट उत्थे हैगा। जो कांग्रेस के कैंडीडेट है उत्थे छज्जलवड़ी वो भी पुराने अकाली दल के वर्कर रहे आ और उत्थे एक कांग्रेस रेबल भी है बलजीत सिंह पट्टी वो किन्ना ये सारे इन्फ्लुएंस करेंगे। ओ संधू साहब एक बड़ा इंटरेस्टिंग फैक्टर है कि पिछली बारी उत्थे डिंपा जो जसवीर सिंह डिंपा ब्यास तो MLA से पुराने हाँ जी उन्होंने बड़ा इत्थे इन्फ्लुएंस हैगा। वो इस सिर्फ इस करके इलेक्शन हार गए थे कि एक गोली कांड हो गया सी, एक मर्डर हो गया सी पिछली इलेक्शन वेले जिदे करके इलेक्शन वो सपोर्ट कर रहे हैं कांग्रेस कैंडिडेट नूं इत्थे उन्होंने मदर जिहड़े ने ਉਹ ਓਪਨਲੀ ਰਿਵੈਲ ਜਿਹੜੇ ਬਲਜੀਤ ਸਿੰਘ ਪੱਟੀ ਨਾਲ ਤੁਰੇ ਹੋਏ ਨੇ ਜਿਹਦੇ ਕਰਕੇ ਜਿਹੜੇ ਕਾਂਗਰਸ ਕੈਂਡੀਡੇਟ ਦਾ ਇੱਥੇ ਨੁਕਸਾਨ ਹੁੰਦਾ ਜਾਪਦਾ। ਮਨਜਿੰਦਰ ਕੰਗ ਜਿਹੜੇ ਪਹਿਲਾਂ ਅਕਾਲੀ ਦਲ ਸੀਗੇ ਫਿਰ PPP ਚ ਰਲ ਗਏ ਉਹ ਇਲੈਕਸ਼ਨ ਨਹੀਂ ਲੜ ਰਹੇ ਉਹਨਾਂ ਦਾ ਕੋਈ ਅਸਰ ਪਊਗਾ? ਉਹ ਅਸਰ ਤਾਂ ਪਏਗਾ ਜੀ ਪਰ ਫਿਲਹਾਲ ਸਾਇਲੈਂਟ ਨਜ਼ਰ ਆਉਂਦੇ ਨੇ ਅਜੇ ਉਹਨਾਂ ਨੇ ਪੂਰੀ ਤਰ੍ਹਾਂ ਕਿਸੇ ਨੂੰ ਸਪੋਰਟ ਨਹੀਂ ਕੀਤਾ ਕਿ ਕਿਹਨੂੰ ਕਰਨਾ ਪਰ ਨਾਲ ਦੀ ਨਾਲ ਇੱਕ ਅਕਾਲੀ ਰੈਵਲ ਵੀ ਹੈ ਉਹ ਦਲਿਤ ਤੇ ਘੱਟ ਗਿਣਤੀ ਮੋਰਚੇ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਵੀ ਉੱਥੇ ਇੱਕ ਰੈਵਲ ਹੈ ਜਿਹੜਾ ਅੰਦਰ ਖਾਤੇ ਅਕਾਲੀ ਦਲ ਦੀ ਸਪਲਿੰਟਿੰਗ ਉਸ ਸੈਟਅਪ ਦੇ ਵਿੱਚ ਉਹ ਵੀ ਇੱਕ ਮਰਜ ਕਰ ਰਿਹਾ ਹੈ ਰੈਵਲ ਹੈ ਪਰ ਭੱਟੀ ਨਾਲ ਕਿਉਂਕਿ ਡਿੰਪਾ ਦੇ ਮਤਲਬ ਓਪਨਲੀ ਚੱਲ ਪਈ ਹੈ ਅਜੇ ਉਹਦੇ ਨਾਲ ਓਪਨਲੀ ਉਸ ਪੱਧਰ ਦਾ ਨਹੀਂ ਹੈ ਤੇ ਇਹ ਪ੍ਰੋਬਲਮ ਜ਼ਰੂਰ ਜੀ ਜੀ ਉਧਰ ਜ਼ਿਆਦਾ ਲੱਗ ਰਹੀ ਹੈ ਕਾਂਗਰਸ ਵਾਲੇ ਉਹ ਦੇਖਦੇ ਆ ਕਪੂਰਥਲਾ ਵਿਧਾਨ ਸਭਾ ਹਲਕੇ ਵਿੱਚ ਪਿਛਲੀਆਂ ਚੋਣਾਂ ਦੌਰਾਨ ਵੋਟਰਾਂ ਦਾ ਕਿਹੋ ਜਿਹਾ ਰੁਝਾਨ ਸੀ ਜਸਲੀਨ। लोकसभा हलका खडूर साहब का ही हिस्सा कपूरथला विधानसभा हलके 2009 दी लोकसभा चोणां दौरान कांग्रेस पार्टी मोरी रही सी। कांग्रेस नूं इत्थों 55.20 फीसदी अते अकाली भाजपा गठजोड़ नूं 41.1 फीसदी वोटां पईआं सन। होरां पार्टियां दे हिस्से महज 4 फीसदी वोटां आईआं सन। हुण गल करदे आं आगामी विधानसभा चोणां दी। आगामी विधानसभा चोणां विच इस हलके दे 1,21,375 वोटर अपना नुमाइंदा चुनणगे। इन्हां वोटरां विच 62,760 मर्द अते 58,615 औरतां शामिल हन। इस हलके तों अकाली भाजपा गठजोड़ ने सरबजीत सिंह मक्कड़ नूं चोण मैदान विच उतारिआ जदके कांग्रेस वल्लों राणा गुरजीत सिंह अते सांझे मोर्चे वल्लों रघुवीर सिंह चोण लड़ रहे ने। कुलदीप जिहड़ी नवीं हलकाबंदी होई है ਉਹਦੇ ਵਿੱਚ ਸਰਬਜੀਤ ਸਿੰਘ ਮੱਕੜ ਆਦਮਪੁਰ ਤੋਂ ਉਹਨਾਂ ਨੂੰ ਕਪੂਰਥਲੇ ਲਿਆਂਦਾ ਗਿਆ। ਦੂਜੇ ਪਾਸੇ ਜਿਹੜੀ ਰਾਣਾ ਗੁਰਜੀਤ ਹੋਣਾ ਦਾ ਪਰਿਵਾਰ ਆ ਉਹ ਲਗਾਤਾਰ ਉਸੇ ਹਲਕੇ ਦੇ ਵਿੱਚੋਂ ਚੋਣ ਲੜਦਾ, ਕਦੇ ਉਸੇ ਪਰਿਵਾਰ ਦਾ ਕੋਈ ਹੋਰ ਜੀ ਪਿਛਲੀ ਵਾਰ ਉਹਨਾਂ ਦੇ ਘਰ ਦੇ ਵਿੱਚੋਂ ਹੀ ਇੱਕ ਬੀਬੀ ਨੇ ਜਿੱਤੀ ਸੀ, ਇਸ ਵਾਰ ਉਹ ਆਪ ਲੜ ਰਹੇ ਨੇ। ਜੀ ਜੀ ਤੇ ਕਿਸ ਕਿਸਮ ਦਾ ਮੁਕਾਬਲਾ ਉੱਥੇ ਰਿਹਾ? ਉੱਥੇ ਦੇਖੋ ਮੱਕੜ ਦੇ ਅਗੇਂਸਟ ਇੱਕ ਤਾਂ ਆਊਟਸਾਈਡਰ ਦਾ ਇਸ਼ੂ ਬਣ ਰਿਹਾ ਥੋੜਾ ਜਿਹਾ, ਦੂਸਰਾ ਜਿਹੜਾ ਮੇਨ ਇਸ਼ੂ ਬਣ ਰਿਹਾ ਦਿੱਕੀ ਮਰਡਰ ਕੇਸ ਹੋਇਆ ਸੀਗਾ ਜਿਹਦੇ 'ਚ ਇਹ ਮੱਕੜ ਦਾ ਭਤੀਜੇ ਦਾ ਇਨਵੋਲਵ ਹੈਗਾ, ਉਹ ਇੱਕ ਬੜਾ ਸਟਰੋਂਗਲੀ ਇਸ਼ੂ ਹੋ ਰਿਹਾ। ਦੂਸਰਾ ਇਹ ਰਾਣਾ ਫੈਮਿਲੀ ਦਾ ਕਾਫੀ ਹੋਲਡ ਹੈਗਾ ਤੇ ਗੁਰਜੀਤ ਸਿੰਘ ਰਾਣਾ ਨੇ ਆਪਣੇ ਪਹਿਲਾਂ ਉਹਨਾਂ ਦੀ ਵਾਈਫ ਸਿਟਿੰਗ MLA ਨੇ ਗੁਰਜੀਤ ਸਿੰਘ ਰਾਣਾ ਪਹਿਲਾਂ ਉੱਥੇ MP ਦੇ ਤੌਰ ਦੇ ਉੱਤੇ ਹਾਰ ਵੀ ਗਏ ਉਹ। ਹਾਂ ਉਹ ਸੈਗਮੈਂਟ ਵੀ ਪਾਰਟ ਸੀਗਾ ਉਹਦਾ, ਉਹ ਹਾਰ ਗਏ ਨੇ ਬਟ ਇਹ ਇੱਥੋਂ ਇਸ ਵਾਰੀ ਲੱਗ ਰਿਹਾ ਵੀ ਉਹ ਅੱਛੀ ਫਾਈਟ ਦੇਣਗੇ। ਹਾਂਜੀ ਸਰ, ਰਾਣਾ ਖਡੂਰ ਸਾਹਿਬ ਤੋਂ ਹਾਰੇ, ਕਪੂਰਥਲਾ ਤੋਂ ਨਹੀਂ ਸੀ ਹਾਰੇ, ਕਪੂਰਥਲਾ ਹਲਕੇ ਚੋਂ ਨਹੀਂ ਹਲਕੇ ਨਹੀਂ ਸੀ ਹਾਰੇ, ਉੱਥੋਂ ਤਾਂ ਕਾਫੀ ਮਾਰਜਨ ਸੀਗਾ ਉਹਨਾਂ ਦਾ ਪਹਿਲਾਂ ਵੀ ਤੇ ਨਾਲ ਨਾਲ ਇੱਕ PPP ਦਾ ਜਿਹੜਾ ਕੈਂਡੀਡੇਟ ਹੈ ਰਘਵੀਰ ਸਿੰਘ ਉਹ ਟਰਾਂਸਪੋਰਟ ਮਿਨਿਸਟਰ ਵੀ ਰਹੇ ਨੇ ਪੰਜਾਬ ਦੇ ਤੇ ਪੁਰਾਣੇ ਅਕਾਲੀ ਦਲ ਦੇ ਉਹ ਵਰਕਰ ਨੇ, ਕੈਂਡੀਡੇਟ ਸੀ। ਫਿਰ ਪਿਛਲੀ ਵਾਰ ਵੀ ਕੈਂਡੀਡੇਟ ਸੀ, ਉਦੋਂ ਪਹਿਲਾਂ ਜਿੱਤ ਕੇ ਪੁਰਾਣੇ ਜਿਹੜੇ ਅਕਾਲੀ ਮਿਨਿਸਟਰੀ ਸੀ ਉਹ ਚ ਟਰਾਂਸਪੋਰਟ ਮਿਨਿਸਟਰ ਵੀ ਰਹੇ ਸੀ, ਉਹ ਵੀ ਜਿੰਨੀਆਂ ਵੋਟਾਂ ਲਿਜਾਣਗੇ ਤਾਂ ਇਹ ਕਿਤੇ ਨਾ ਖਾਸਾ ਵੱਡਾ ਖੋਰਾ ਕਿਸੇ ਤਰੀਕੇ ਨਾਲ ਐਡਵਾਂਟੇਜ ਫਿਰ ਕਾਂਗਰਸ ਨੂੰ ਲੱਗਦਾ, ਐਡਵਾਂਟੇਜ ਉਹਦਾ ਕਾਂਗਰਸ ਨੂੰ ਨਜ਼ਰ ਆਉਂਦਾ ਕਿਉਂਕਿ ਲੇਟੈਸਟ ਡਿਵੈਲਪਮੈਂਟ ਇੱਕ ਹੋਰ ਹੋ ਰਹੀ ਹੈ ਸੰਤ ਸਾਹਿਬ ਇਹਦੇ 'ਚ ਕਿ ਇਹ ਜਿਹੜੇ ਰਘਵੀਰ ਸਿੰਘ ਨੇ ਅੰਦਰ ਖਾਤੇ ਅਕਾਲੀ ਦਲ ਨਾਲ ਸਮਝੌਤਾ ਹੋ ਗਿਆ ਇਸ ਦਾ,
पर उन्हों इंडक्ट इस करके नहीं करा रहा है कि शायद कामरेडा की जी 2-4 हज़ार वोट शिफ्ट होनी है वह ना हो सके जी। और हम नजर मारते हैं हलका सुल्तानपुर लोधी उते। लोकसभा हलका खडूर साहब के विधानसभा हलका सुल्तानपुर लोधी विच भी 2009 दियां लोकसभा चोणां दौरान दिलचस्प मुकाबला होया सी। इस हलके तो कांग्रेस नु 48.91% अते अकाली भाजपा गठजोड़ नु 47.16% वोटां मिलियां सन। होर सियासी पार्टियां दे हिस्से 4% वोटां आईयां सन। 30 जनवरी नु पै रहीआं विधानसभा चोणां लई इस हलके विच 1,22,525 वोटर ने। इन्हां वोटरां विच 64,457 मर्द अते 58,068 औरत वोटर शामिल ने। इस हलके तो अकाली भाजपा गठजोड़ दे डॉक्टर उपिंदरजीत कौर कांग्रेस दे नवतेज सिंह चीमा चोन लड़ रहे ने। सांझे मोर्चे वालों इत्थों जैमन सिंह चोन मैदान विच ने। कुलदीप सुल्तानपुर लोधी च एक्सपीरियंस वर्सेस यूथ जी एक तरीके की लड़ाई है। उपिंदरजीत कौर 3 वारी एमएलए रह चुके ने, 2 वारी मिनिस्टर रह चुके ने और दूजे पासे नवतेज सिंह चीमा शायद सारे 34-35 साल दे नौजवान ने। सो तुहानू लगदा कि किन्नू एडवांटेज है एक्सपीरियंस नू या यूथफुलनेस नू? उत्थे समझ सर जो कैंपेन दा रुझान है उत्थे उपिंदरजीत कौर होरां नू एडवांटेज है। उन्होंने बहुत अच्छा काम किया और उन्हां दा अक्स बहुत अच्छा है। वन ऑफ द फ्यू मिनिस्टर जिन्हां दा बिल्कुल क्लीन इमेज हैगा, जिहड़े किसे किस्म दे विवाद दे विच नहीं आए ते किसे किस्म दे भ्रष्टाचार दे मामले दे विच किसे किस्म दा। बिल्कुल तुसीं वी एग्री करदे जी? ये ठीक है कि उन्होंने फैमिली का पुराना असर उत्थे लगातार है और पर जब लोकसभा के रिजल्ट देखते हैं तो लोकसभा के रिजल्ट विधानसभा के रिजल्ट नालों काफी डिफरेंट आए थे। पिछे डॉक्टर उपिंदरजीत कौर सरदार आत्मा सिंह की बेटी है जी, सरदार आत्मा सिंह भी इतों जिद्दे रहे ते मिनिस्टर भी बने, उस बाद ये पॉलिटिक्स के आ गए। पर कितने ना कितने जो यूथ वोटर है वह जरूर यूथ वाल भी देखेगा तो कंपीटिशन उत्थे बनता जा रहा है। मतलब ਉਹ ਅਲੱਗ ਗੱਲ ਹੈ ਕਿ ਪਿੰਦਰਜੀਤ ਜਿੱਤਦੀ ਹੈ ਜਾਂ ਉਹ ਕਿ ਅੱਜ ਕੱਲ ਯੂਥ ਵੋਟਰ ਹੈ ਬਹੁਤ। ਇਹ ਨਹੀਂ ਕਿਹਾ ਜਾ ਸਕਦਾ ਵੀ ਬਿਲਕੁਲ ਕੇਕ ਵਾਕ ਹੈ ਕਿ ਜਿੱਤੀ ਪਈ ਹੈ ਉਹ ਸੀਟ, ਇਹ ਤਾਂ ਸ਼ਾਇਦ ਪੰਜਾਬ ਵਿੱਚ ਬਹੁਤ ਘੱਟ ਸੀਟਾਂ ਦਾ ਇਹੋ ਜਿਹਾ ਜੀ। ਮੈਂ ਹੁਣੇ ਤੁਹਾਡੇ ਕੋਲ ਵਾਪਸ ਆ ਰਿਹਾ। ਜ਼ੀਰਾ ਖਡੂਰ ਸਾਹਿਬ ਦਾ ਨੌਵਾਂ ਹਲਕਾ ਹੈ, ਆਓ ਦੇਖਦੇ ਹਾਂ ਇੱਥੋਂ ਦੇ ਅੰਕੜੇ ਕੀ ਕਹਿੰਦੇ ਨੇ। ਜਸਲੀਨ ਤੇ ਹੁਣ ਗੱਲ ਕਰਦੇ ਹਾਂ ਲੋਕ ਸਭਾ ਹਲਕਾ ਖਡੂਰ ਸਾਹਿਬ ਅਧੀਨ ਆਉਂਦੇ ਆਖਰੀ 9ਵੇਂ ਵਿਧਾਨ ਸਭਾ ਹਲਕੇ ਜ਼ੀਰਾ ਦੀ। ਜ਼ੀਰਾ ਭਾਵੇਂ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਪੈਂਦਾ ਹੈ ਪਰ ਇਸ ਨੂੰ ਖਡੂਰ ਸਾਹਿਬ ਲੋਕ ਸਭਾ ਹਲਕੇ ਨਾਲ ਜੋੜਿਆ ਗਿਆ ਹੈ। ਇਸ ਹਲਕੇ ਵਿੱਚ 2009 ਦੀਆਂ ਲੋਕ ਸਭਾ ਚੋਣਾਂ ਦੌਰਾਨ ਅਕਾਲੀ ਭਾਜਪਾ ਗਠਜੋੜ ਨੂੰ 52.58% ਵੋਟਾਂ ਪਈਆਂ ਸਨ ਜਦਕਿ ਕਾਂਗਰਸ ਦੇ ਹਿੱਸੇ 43.04% ਵੋਟਾਂ ਹੀ ਆਈਆਂ ਸਨ। ਹੋਰ ਸਿਆਸੀ ਪਾਰਟੀਆਂ ਨੇ ਕਰੀਬ 5% ਵੋਟਾਂ ਹਾਸਲ ਕਰਕੇ ਆਪਣੀ ਹੋਂਦ ਦਰਸਾਈ ਸੀ। 13ਵੀਆਂ ਵਿਧਾਨ ਸਭਾ ਚੋਣਾਂ ਲਈ ਇਸ ਹਲਕੇ ਦੇ 1,61,911 ਵੋਟਰ ਆਪਣੇ ਵੋਟ ਹੱਕ ਦਾ ਇਸਤੇਮਾਲ ਕਰ ਸਕਣਗੇ। ਇਨ੍ਹਾਂ ਵੋਟਰਾਂ ਵਿਚ 84,959 ਮਰਦ ਅਤੇ 76,952 ਔਰਤਾਂ ਸ਼ਾਮਿਲ ਹਨ। ਇਸ ਹਲਕੇ ਤੋਂ ਅਕਾਲੀ ਭਾਜਪਾ ਵੱਲੋਂ ਹਰੀ ਸਿੰਘ ਜ਼ੀਰਾ ਚੋਣ ਲੜ ਰਹੇ ਨੇ ਜਦਕਿ ਕਾਂਗਰਸ ਵੱਲੋਂ ਨਰੇਸ਼ ਕਟਾਰੀਆ ਅਤੇ ਪੀਪਲਸ ਪਾਰਟੀ ਵੱਲੋਂ ਹਰਿੰਦਰ ਸਿੰਘ ਚੋਣ ਮੈਦਾਨ ਵਿਚ ਨੇ। ਜਿਹੜੇ ਸਾਬਕਾ ਇਸ ਵੇਲੇ ਦੇ ਮੌਜੂਦਾ ਵਿਧਾਇਕ ਨੇ ਨਰੇਸ਼ ਕਟਾਰੀਆ, ਉਹ ਦੁਬਾਰਾ ਖੜੇ ਨੇ ਤੇ ਕਿਉਂਕਿ ਇਹ ਮਾਲਵੇ ਵਾਲਾ ਇਲਾਕਾ ਉੱਥੇ ਪੀਪੀਪੀ ਦਾ ਕੈਂਡੀਡੇਟ ਵੀ ਹੈਗਾ ਤੇ ਉੱਥੇ ਕੁਝ ਅਸਰ ਹੈਗਾ, ਕਿਵੇਂ ਦਾ ਮੁਕਾਬਲਾ ਰਹੇਗਾ ਉੱਥੇ? ਉੱਥੇ ਇਹਨਾਂ ਨੂੰ ਮੁਕਾਬਲਾ ਦੇ ਰਹੇ ਨੇ ਹਰੀ ਸਿੰਘ ਜ਼ੀਰਾ ਜਿਹੜੇ ਪਹਿਲਾਂ ਟੌੜਾ ਸਾਹਿਬ ਨਾਲ ਵੀ ਐਸੋਸੀਏਟ ਰਹੇ ਨੇ। ਕਾਫੀ ਦਿਲਚਸਪ ਮੁਕਾਬਲਾ ਹੈ ਪਰ ਜਿਹੜਾ ਪੀਪੀਪੀ ਦਾ ਕੈਂਡੀਡੇਟ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਦਾ ਜਿਹੜਾ ਵੋਟ ਬੈਂਕ ਖਾਂਦਾ ਜਾਪਦਾ ਜਿਹਦਾ ਕਿ 5-10 ਹਜ਼ਾਰ ਵੋਟ ਕਿਹਾ ਜਾਂਦਾ ਕਿ ਲੈ ਜਾਏ ਪਰ ਵਿਧਾਨ ਸਭਾ ਸੀਟਾਂ ਦੇ 5-10 ਹਜ਼ਾਰ ਕਾਫੀ ਹੁੰਦੀ ਹੈ ਵੋਟ। ਹੁਣ ਅਸੀਂ ਫੋਨ ਲਾਈਨ ਤੇ ਲੈ ਰਹੇ ਹਾਂ ਜਤਿੰਦਰ ਪੰਨੂ ਨੂੰ ਜੋ ਨਵਾਂ ਜ਼ਮਾਨਾ ਅਖਬਾਰ ਦੇ ਐਕਟਿੰਗ ਐਡੀਟਰ ਨੇ। ਪੰਨੂ ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਖਡੂਰ ਸਾਹਿਬ ਵਿੱਚ ਪੈਂਦੇ ਵਿਧਾਨ ਸਭਾ ਹਲਕਿਆਂ 'ਚ ਕਿਹੜੀ ਪਾਰਟੀ ਯਾਨੀ ਅਕਾਲੀ ਦਲ ਜਾਂ ਕਾਂਗਰਸ ਦਾ ਪਲੜਾ ਹਾਵੀ ਹੈ ਇਸ ਵੇਲੇ? ਦੇਖੋ, ਜਿਹੜੇ ਤਾਂ ਹਲਕਿਆਂ ਦੀ ਗੱਲ ਮੈਂ ਸਾਰੀ ਸੁਣਦਾ ਕਿਹਾ ਜੀ, ਕਪੂਰਥਲੇ ਦੇ ਪੁਰਾਣੇ 4 ਹਲਕੇ 4 ਇੰਨ ਬਿੰਨ ਰਹੇ, 5 ਪਿੰਡ ਇੱਧਰ 3 ਉੱਧਰ, ਬਹੁਤਾ ਫਰਕ ਨਹੀਂ ਪਿਆ। ਜ਼ੀਰਾ ਹਲਕਾ ਜਿਸ ਤਰ੍ਹਾਂ ਦਾ ਪਹਿਲਾਂ ਸੀ ਨਵੀਂ ਹੱਦਬੰਦੀ ਦੇ ਵਿੱਚ ਵੀ ਲਗਭਗ ਉਦਾਂ ਦਾ, ਪਰ ਜਿਹੜੇ ਤਰਨ ਤਰਨ ਦੇ ਇਹਦੇ ਵਿੱਚ ਹਲਕੇ ਪੈਂਦੇ ਨੇ ਉਹਨਾਂ ਦੇ ਤੇ ਬਾਬਾ ਬਕਾਲਾ ਦੀ ਕੰਪੋਜੀਸ਼ਨ ਵੱਖਰੀ ਹੈ। ਖਡੂਰ ਸਾਹਿਬ ਤੋਂ 2 ਕਿਲੋਮੀਟਰ ਦੇ ਉੱਤੇ ਹੋਠੀਆਂ ਪਿੰਡ ਹੈ ਜਿਹੜਾ ਬਾਬੇ ਬਕਾਲੇ ਨਾਲ ਜਾ ਕੇ ਜੁੜਦਾ। ਮਨਜੀਤ ਸਿੰਘ ਮੰਨਾ ਭਾਵੇਂ ਇੱਥੋਂ ਅੱਗੇ ਜਿੱਤਦਾ ਰਿਹਾ, ਉੱਥੇ ਚਲਾ ਗਿਆ, ਉਹਦਾ ਅੱਧੇ ਤੋਂ ਵੱਧ ਹਲਕਾ ਨਾਲ ਉੱਧਰ ਚਲਾ ਗਿਆ। ਰਣਜੀਤ ਸਿੰਘ ਬ੍ਰਹਮਪੁਰਾ ਨਸ਼ਹਿਰਾ ਪੰਨੂਆ ਤੋਂ ਜਿੱਤਦਾ ਸੀ, ਇਹਦਾ ਆਪਣਾ ਪਿੰਡ ਉੱਥੋਂ ਚੋਲੇ ਸਾਹਿਬ ਦੇ ਲਾਗਿਓਂ ਲਿਆ ਕੇ ਖਡੂਰ ਸਾਹਿਬ ਨਾਲ ਲਾਇਆ, ਫਿਰ ਤਰਨ ਤਰਨ ਤੇ ਪੱਟੀ ਦੇ ਵਿਚਾਲਿਓਂ ਦੀ ਲੰਘ ਕੇ ਹਲਕਾ ਉਹ ਭਿੱਖੀਵਿੰਡ ਨਾਲ ਜਾ ਜੋੜਿਆ। ਲਗਰ ਜੀ ਹੈ ਔਰ ਤਰਨ ਤਰਨ ਤੋਂ 1.5 ਕਿਲੋਮੀਟਰ ਤੇ ਪੰਡੋਰੀ ਪਿੰਡ ਹੈ, ਉਹ ਖਡੂਰ ਸਾਹਿਬ 'ਚ ਵੜਿਆ ਪਿਆ। ਉਹ ਪਿੰਡ ਜਿਸ ਤਰ੍ਹਾਂ ਦੇ ਬਣੇ ਪਏ ਆ ਉੱਥੋਂ ਦੀ ਸਾਰੀ ਕੰਪੋਜੀਸ਼ਨ ਵੱਖਰੀ ਹੈ।
ਇਹਨਾਂ ਹਲਕਿਆਂ ਦੇ ਵਿੱਚੋਂ ਅੱਜ ਦੀ ਤਰੀਕ ਵਿੱਚ ਇਹ ਅੰਦਾਜ਼ਾ ਲਾਉਣਾ ਔਖਾ ਹੈ ਕਿ ਫਲਾਨਾ ਜਿੱਤਦਾ ਪਿਆ। ਮੁਕਾਬਲੇ ਕੁਝ ਥਾਵਾਂ ਤੇ ਬਹੁਤ ਜ਼ਿਆਦਾ ਸਖਤ ਹੈ। ਸਭ ਤੋਂ ਵੱਧ ਸਖਤ ਮੁਕਾਬਲਾ ਦੋ ਥਾਵਾਂ ਤੇ ਹੈ, ਇੱਕ ਤਾਂ ਕਪੂਰਥਲੇ ਵਿੱਚ ਹੈ ਰਾਣਾ ਗੁਰਜੀਤ ਤੇ ਸਰਬਜੀਤ ਮੱਕੜ ਦਾ। ਇਹਦੇ ਚ ਰਾਣਾ ਗੁਰਜੀਤ ਨੂੰ ਕੁਝ ਗੱਲਾਂ ਦਾ ਫਾਇਦਾ ਹੈ, ਇੱਕ ਤਾਂ ਇਹ ਕਿ ਉਹਦਾ ਪਰਿਵਾਰ ਪਿਛਲੀਆਂ ਤਿੰਨ ਚਾਰ ਚੋਣਾਂ ਤੋਂ ਇਸ ਹਲਕੇ ਚ ਟਿਕਿਆ। ਅਸੀਂ ਖਡੂਰ ਸਾਹਿਬ ਤੋਂ ਉਹਦੀ ਪਾਰਲੀਮੈਂਟ ਚੋਣ ਹਾਰਨ ਦੇ ਜ਼ਿਕਰ ਬਾਰ ਬਾਰ ਭਾਵੇਂ ਨਾ ਕਰੀਏ, ਕਿਉਂਕਿ ਉਸ ਪਾਰਲੀਮੈਂਟ ਚੋਣ ਦੇ ਨੌ ਅਸੈਂਬਲੀ ਹਲਕਿਆਂ ਚੋਂ ਦੋ ਕਪੂਰਥਲੇ ਦੇ ਸੀ ਜਿਨ੍ਹਾਂ ਚ ਇਹ ਅੱਗੇ ਘੁੰਮਦਾ ਰਿਹਾ ਸੀ, ਸੱਤ ਹਲਕੇ ਉਹ ਸੀ ਪਰੇ ਪਰੇ ਦੇ ਜਿਨ੍ਹਾਂ ਚੋਂ ਇੱਕ ਫਿਰੋਜ਼ਪੁਰ ਦਾ ਤੇ ਛੇ ਤਰਨ ਤਾਰਨ ਦਾ। ਦੂਜਾ ਕਿਹੜਾ ਇਲਾਕਾ ਤੁਸੀਂ ਕਹਿੰਦੇ ਜਿੱਥੇ ਬੜਾ ਸਖਤ ਮੁਕਾਬਲਾ? ਦੂਜਾ ਸਖਤ ਮੁਕਾਬਲਾ ਖਡੂਰ ਸਾਹਿਬ ਚ ਹੈ। ਉੱਥੇ ਬਾਹਰੋਂ ਜਾ ਕੇ ਰਮਨਜੀਤ ਸਿੱਕੀ ਨੇ ਇਸ ਤਰ੍ਹਾਂ ਦੀ ਪੋਜੀਸ਼ਨ ਬਣਾ ਲਈ ਹੈ ਕਿ ਅੱਜ ਦੀ ਤਰੀਕ ਵਿੱਚ ਰਣਜੀਤ ਸਿੰਘ ਬ੍ਰਹਮਪੁਰਾ ਹਿੱਕ ਤੇ ਹੱਥ ਮਾਰ ਕੇ ਨਹੀਂ ਕਹਿ ਸਕਦਾ ਅੱਗੇ ਵਾਂਗ ਕਿ ਮੈਂ ਇਹ ਹਲਕਾ ਜਿੱਤ ਲੈਣਾ। ਪਰ ਪੰਨੂ ਜੀ, ਇਹ ਸਾਰੇ ਇਲਾਕੇ ਜਿਹੜੇ ਆ ਇਹ ਪੁਰਾਣੇ ਅਕਾਲੀਆਂ ਦੇ ਗੜ੍ਹ ਨਹੀਂ ਮੰਨੇ ਗਏ? ਕੁਝ ਅਕਾਲੀਆਂ ਦੇ ਗੜ੍ਹ ਹੁੰਦੇ ਆ, ਕੁਝ ਹਲਕੇ ਇਸ ਤਰ੍ਹਾਂ ਦੇ ਹੁੰਦੇ ਜਿਹੜੇ ਅਕਾਲੀਆਂ ਜਾਂ ਕਾਂਗਰਸੀਆਂ ਦੇ ਨਹੀਂ, ਬੰਦਿਆਂ ਦੇ ਗੜ੍ਹ ਹੁੰਦੇ ਆ। ਪੱਟੀ ਦਾ ਹਲਕਾ ਕੈਰੋ ਪਰਿਵਾਰ ਦਾ ਗੜ੍ਹ ਰਿਹਾ, ਅਕਾਲੀਆਂ 'ਚ ਚੱਲ ਜਾਣ, ਕਾਂਗਰਸੀਆਂ 'ਚ ਚਲੇ ਜਾਣ। ਇਸ ਤਰ੍ਹਾਂ ਹੀ ਜਿਹੜਾ ਨਸ਼ਹਿਰਾ ਪੰਨੂਆ, ਇਹ ਜਦੋਂ ਰਣਜੀਤ ਸਿੰਘ ਬ੍ਰਹਮਪੁਰਾ ਉੱਥੇ ਹੋਵੇ ਤੇ ਅਕਾਲੀਆਂ ਦਾ ਗੜ੍ਹ ਹੈ, ਜਦੋਂ ਇਹ ਪਾਸੇ ਹੋ ਗਿਆ ਸੀ ਉਦੋਂ ਕਾਂਗਰਸੀ ਵੀ ਇੱਥੋਂ ਜਿੱਤ ਗਿਆ ਸੀ ਮਾਸਟਰ ਜਗੀਰ ਤੋਂ। ਖਡੂਰ ਸਾਹਿਬ ਦੇ ਵਿੱਚੋਂ ਇੱਦਾਂ ਕਈ ਹਲਕੇ ਹੁੰਦੇ ਆ ਜਿਹੜੇ ਬੰਦਿਆਂ ਨਾਲ ਬੱਝੇ ਹੁੰਦੇ ਆ ਤੇ ਉਹਨਾਂ ਬੰਦਿਆਂ ਦੇ ਪੱਖ ਤੋਂ ਆ। ਪਿਛਲੀ ਵਾਰੀ ਜ਼ੀਰੇ ਦੇ ਵਿੱਚੋਂ ਜੇ ਨਰੇਸ਼ ਕਟਾਰੀਆ ਜਿੱਤ ਗਿਆ ਤੇ ਉਹ ਕਾਂਗਰਸ ਦਾ ਗੜ੍ਹ ਕਰਕੇ ਨਹੀਂ ਸੀ ਜਿੱਤ ਗਿਆ, ਕੁਝ ਖਾਸ ਕਾਰਨ ਸਨ। ਇਸ ਕਰਕੇ ਐਸ ਚੋਣ ਦੇ ਵਿੱਚ ਵੀ ਬੜੇ ਖਾਸ ਕਾਰਨ ਨੇ। ਹੁਣ ਕਪੂਰਥਲੇ 'ਚ ਜਾ ਕੇ ਸਰਬਜੀਤ ਮੱਕੜ ਨੂੰ ਖੜਾ ਕਰ ਦਿੱਤਾ ਜਾਵੇ, ਜਿਹਦੇ ਨਾਂ ਨਾਲ ਤਿੰਨ ਚਾਰ ਵਿਵਾਦ ਤੁਹਾਡੇ ਇੱਥੇ ਬੈਠਿਆ ਬੈਠਿਆ ਹੁਣੇ ਜੁੜ ਕੇ ਦੱਸੇ ਗਏ ਨੇ। ਇੱਕ ਵਿਵਾਦ ਇਹਨਾਂ ਨੇ ਯਾਦ ਨਹੀਂ ਇਹਨਾਂ ਨੂੰ ਰਿਹਾ, ਉਹ ਇਹ ਕਿ ਅਕਾਲੀ ਭਾਜਪਾ ਦੇ ਵਿੱਚ ਜਿਹੜੀ ਦੂਜੀ ਪਾਰਟੀ ਭਾਜਪਾ, ਇਹਦਾ ਸਭ ਤੋਂ ਸੀਨੀਅਰ ਮੰਤਰੀ ਮਨੋਰੰਜਨ ਕਾਲੀਆ, ਉਹਦੇ ਘਰ ਜਾ ਕੇ ਕਿਸੇ ਬੰਦੇ ਨੇ ਹੱਥ ਚੁੱਕਿਆ ਸੀ ਤੇ ਗਾਲ ਕੱਢੀ ਸੀ, ਉਹ ਕੌਣ ਸੀ? ਉਹ ਵੀ ਅਕਾਲੀ ਬੀਜੇਪੀ ਵਾਲਿਆਂ ਨੂੰ ਪਤਾ ਹੀ ਹੈ। ਬਿਲਕੁਲ ਬਿਲਕੁਲ ਪੰਨੂ ਜੀ, ਕਿਉਂਕਿ ਸਮਾਂ ਖਤਮ ਹੋ ਗਿਆ, ਤੁਹਾਡਾ ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ। ਹਮੀਰ, ਕੁਲਦੀਪ, ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਚਰਚਾ 'ਚ ਹਿੱਸਾ ਲੈਣ ਲਈ ਆਏ। ਅੱਜ ਇਸ ਪੰਜਾਬ ਵਿਧਾਨ ਸਭਾ ਇਲੈਕਸ਼ਨ ਸਪੈਸ਼ਲ ਡਿਬੇਟ ਵਿੱਚ ਇੰਨਾ ਹੀ। ਅੱਜ ਸ਼ਾਮ 8 ਵਜੇ ਅਸੀਂ ਹੁਸ਼ਿਆਰਪੁਰ ਲੋਕ ਸਭਾ ਸੀਟ ਵਿੱਚ ਪੈਂਦੇ ਵਿਧਾਨ ਸਭਾ ਹਲਕਿਆਂ ਉੱਤੇ ਗੱਲਬਾਤ ਕਰਾਂਗੇ। ਨਮਸਕਾਰ, ਸਤਿ ਸ੍ਰੀ ਅਕਾਲ, ਖੁਦਾ ਹਾਫਿਜ਼।